हाय एवरीवन, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਇੰਸਟੈਂਟ ਕੁਕਿੰਗ ਵਿਦ ਰਸ਼ਪਾਲ ਵਿੱਚ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਹੋਮ ਰੈਮੇਡੀ ਸ਼ੇਅਰ ਕਰਨ ਜਾ ਰਹੀ ਹਾਂ ਜਿਸ ਦੇ ਨਾਲ ਕਫ, ਫਲੂ ਅਤੇ ਸੋਰ ਥਰੋਟ ਨੂੰ ਬਹੁਤ ਹੀ ਇੰਸਟੈਂਟ ਐਂਡ ਇਫੈਕਟਿਵ ਰਿਲੀਫ ਮਿਲਦਾ ਹੈ। ਇਸ ਦੇ ਲਈ ਸਾਨੂੰ ਜੋ ਵੀ ਇਨਗਰੀਡੀਐਂਟ ਚਾਹੀਦੇ ਹਨ ਉਹਨਾਂ ਵਿੱਚ ਹੈ ਤੁਲਸੀ ਦੇ ਪੱਤੇ, ਮਲੱਠੀ ਪਾਊਡਰ, ਅਦਰਕ, ਅਜਵਾਇਨ, ਸੌਂਫ, ਸਿਨੇਮਨ ਪਾਊਡਰ, ਬਲੈਕ ਪੈਪਰ, ਛੋਟੀ ਇਲਾਇਚੀ, ਵੱਡੀ ਇਲਾਇਚੀ ਅਤੇ ਲੌਂਗ। ਹੁਣ ਆਪਾਂ ਆਪਣੇ ਸਾਰੇ ਸਪਾਈਸਿਸ ਨੂੰ 2 ਕੱਪ ਪਾਣੀ ਦੇ ਵਿੱਚ ਐਡ ਕਰਕੇ ਬੋਇਲ ਹੋਣ ਲਈ ਰੱਖ ਦੇਵਾਂਗੇ। ਹੁਣ ਆਪਾਂ ਇਸ ਵਿੱਚ ਅੱਧਾ ਚਮਚ ਡਰਾਈ ਮਿੰਟ ਪਾਊਡਰ ਦਾ ਐਡ ਕਰਕੇ ਬੋਇਲ ਹੋਣ ਲਈ ਰੱਖ ਦੇਣਾ ਹੈ। ਅਤੇ ਹੁਣ ਜਦੋਂ ਇਸ ਨੂੰ ਉਬਾਲ ਆਉਣਾ ਸ਼ੁਰੂ ਹੋ ਜਾਵੇਗਾ ਤਾਂ ਆਪਾਂ ਗੈਸ ਦੀ ਹੀਟ ਨੂੰ ਮੀਡੀਅਮ ਕਰ ਦੇਵਾਂਗੇ ਅਤੇ ਇਸ ਨੂੰ 10 ਤੋਂ 15 ਮਿੰਟ ਤੱਕ ਉਬਲਣ ਲਈ ਰੱਖ ਦੇਵਾਂਗੇ। ਅਤੇ ਹੁਣ ਆਪਣੀ 100% ਨੈਚੁਰਲ ਅਤੇ ਹਰਬਲ ਰੈਮੇਡੀ ਤਿਆਰ ਹੋ ਚੁੱਕੀ ਹੈ। ਅਤੇ ਹੁਣ ਆਪਾਂ ਇਸ ਰੈਡੀ ਹੋਈ ਰੈਮੇਡੀ ਨੂੰ ਭੁੰਨ ਕੇ ਰੱਖ ਲਵਾਂਗੇ। ਇਹ ਰੈਮੇਡੀ ਇੰਨੀ ਜ਼ਿਆਦਾ ਇਫੈਕਟਿਵ ਹੈ ਕਿ ਸਾਡੇ ਗਲੇ ਜਾਂ ਛਾਤੀ ਵਿੱਚ ਜੰਮੀ ਹੋਈ ਰੇਸ਼ਾ ਵੀ ਪਿਘਲ ਜਾਂਦੀ ਹੈ। ਅਤੇ ਹੁਣ ਆਪਾਂ ਇਸ ਵਿੱਚ ਸ਼ਹਿਦ ਦਾ 1 ਚਮਚ ਮਿਕਸ ਕਰ ਦੇਣਾ ਹੈ ਅਤੇ ਇਸ ਦੇ ਵਧੀਆ ਰਿਜ਼ਲਟ ਵਾਸਤੇ ਆਪਾਂ ਇਸ ਨੂੰ ਦਿਨ ਵਿੱਚ 2 ਵਾਰ ਗਰਮ ਪੀਣਾ ਹੈ। ਅਤੇ ਆਪਣੀ ਬਹੁਤ ਹੀ ਇੰਸਟੈਂਟ ਅਤੇ ਇਫੈਕਟਿਵ ਰਿਲੀਫ ਵਾਲੀ ਰੈਮੇਡੀ ਤਿਆਰ ਹੈ। ਇਹ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਸ਼ੇਅਰ ਤਾਂ ਜ਼ਰੂਰ ਹੀ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ। ਅਤੇ ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ। ਤਦ ਤੱਕ ਬਾਏ ਬਾਏ, ਥੈਂਕ ਯੂ।